ਵੈਲਕਮ ਟੂ ਮਾਈ ਚੈਨਲ ਪੰਜਾਬੀ ਕੈਨੇਡੀਅਨ ਰਸੋਈ। ਅੱਜ ਆਪਾਂ ਤੁਹਾਨੂੰ ਬੋਇਲ ਕੀਤੇ ਆਂਡੇ ਦੀ ਸਬਜ਼ੀ ਬਣਾਉਣੀ ਸਿਖਾਵਾਂਗੇ। ਵੀਡੀਓ ਲਾਈਕ ਕਰਿਓ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਆਪਾਂ 7 ਚਮਚੇ ਦੇਸੀ ਘਿਓ ਦੇ ਲਵਾਂਗੇ ਤੇ ਆਪਾਂ ਇਸ ਨੂੰ ਗਰਮ ਕਰ ਲਵਾਂਗੇ। ਪਹਿਲਾਂ ਆਪਾਂ 1 ਚਮਚ ਜੀਰਾ ਪਾਵਾਂਗੇ ਤੇ ਇਸ ਨੂੰ ਥੋੜਾ ਭੁੰਨ ਲਵਾਂਗੇ। ਆਪਾਂ 2 ਵੱਡੇ ਪਿਆਜ਼ ਲਏ ਨੇ, 2 ਹਰੀਆਂ ਮਿਰਚਾਂ ਲਈਆਂ ਨੇ ਤੇ ਇਸ ਨੂੰ ਆਪਾਂ ਐਡ ਕਰਾਂਗੇ। ਤੇ ਹੁਣ ਆਪਾਂ ਇਸ ਨੂੰ ਭੁੰਨ ਲਵਾਂਗੇ। 1 ਚਮਚਾ ਕਸੂਰੀ ਮੇਥੀ ਐਡ ਕੀਤੀ ਹੈ। ਇਸ ਨੂੰ ਥੋੜਾ ਟਾਈਮ ਲਈ ਆਪਾਂ ਢੱਕ ਦੇਵਾਂਗੇ। 1 ਚਮਚਾ ਜਿੰਜਰ ਗਾਰਲਿਕ ਪੇਸਟ, 1 ਚਮਚ ਨਮਕ, 1 ਚਮਚ ਹਲਦੀ, ਮਿਰਚ ਆਪਾਂ 1 ਚਮਚ ਦੇ ਹਿਸਾਬ ਨਾਲ ਲਈ ਹੈ, 1 ਚਮਚ ਗਰਮ ਮਸਾਲਾ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਥੋੜਾ ਭੁੰਨ ਲਵਾਂਗੇ। 2 ਚਮਚ ਆਪਾਂ ਲਏ ਨੇ ਧਨੀਆ ਤੇ ਮੇਥੇ ਗ੍ਰਾਈਂਡ ਕੀਤੇ ਹੋਏ। ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ 7 ਆਂਡੇ ਲਏ ਨੇ, ਆਪਾਂ ਇਸ ਨੂੰ ਬੋਇਲ ਕਰ ਲਿਆ ਤੇ ਇਸ ਦੇ ਲੰਬੇ ਲੰਬੇ ਪੀਸ ਕਰਾਂਗੇ। ਤੁਹਾਡੀ ਮਰਜ਼ੀ ਹੈ, ਤੁਸੀਂ ਛੋਟੇ ਵੀ ਕਰ ਸਕਦੇ ਹੋ। ਤੜਕਾ ਆਪਣਾ ਰੈਡੀ ਆ ਤੇ ਹੁਣ ਆਪਾਂ ਆਂਡੇ ਐਡ ਕਰ ਦੇਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਆਪਾਂ 2 ਚਮਚ ਘਿਓ ਹੋਰ ਐਡ ਕਰ ਲਿਆ। ਇਸ ਦੇ ਨਾਲ ਟੇਸਟ ਹੋਰ ਵਧੀਆ ਹੋ ਜਾਂਦਾ। ਬੋਇਲ ਕੀਤੇ ਆਂਡੇ ਦੀ ਸਬਜ਼ੀ ਰੈਡੀ ਆ। ਬਹੁਤ ਈਜ਼ੀ ਰੈਸਪੀ ਆ, ਤੁਸੀਂ ਬਣਾਓ ਤੇ ਇੰਜੋਏ ਕਰੋ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਥੈਂਕ ਯੂ।